वेलकम टू अनदर व्लॉग। उम्मीद करना सारे हरीयत नाल होंदे। तो यार अज का व्लॉग बड़ा एक्साइटिंग है। अजे तक असीं तुहानूं गड्डी दी फ्रंट लुक नहीं विखाई है होंडा अपनी दी, ठीक है। वो ये असीं इस व्लॉग में भी मुश्किल ही विखाई है, अगले व्लॉग में विखाना तुहानूं होर थोड़ा सस्पेंस पाने। असीं बॉडी किट्स के अलावा भी गड्डी उत्ते थोड़ा जिहा काम कीता ते अज यार मेन चीज़ है असीं गड्डी दे टायर पवाउण चले हैं। जो तुहानूं दस्सिया सी बहुत वड्डे ने टायर, जी गल है। अज असीं ये टायरां वाला कंडा कड्ढिए पहले, ठीक है। जो ये टायर वगैरह वाला कंडा मुकदा है, टायर थोड़ा लो प्रोफाइल होवे तो सोहना लगेगा, क्योंकि बहुता वड्डा टायर है। तो ईद तक गड्डी नूं असीं रैडी भी करना कि ईद तक सोहनी लगे किसी तरीके, ठीक है। वो असीं मुकाने आ कम ते तुहानूं विखाने आ इधरों ते ला के। असीं अज रोज़ा रखे और कम को नहीं, असीं सिर्फ भरा चले हैं टायर लैन, ठीक है। और निकलने हैं जी। वेखो यहाँ तो सानू लभन दे खारियां तो या फिर गुजरातों वेखो कित्थों लभदे ने यार। ये वाले टायर लभदे ने सानू जापानी गड्डी दे पे आखदे ने किसी दे ने, ते ए ने 55 प्रोफाइल जेहड़ी है, ये 55 विच ने, 50 विच कोई नहीं है उन्हां को। ते आंदे ने पे 65 विच या 60 विच लभ जे दी दूजी प्रोफाइल। ते गुड्डी छुट्टी आंदे ने चैक कर लो। बाकी टायर शहर ते वेखण विच सोहणे है, पंचर पुंचर कोई नहीं है वो वेख्या मैं यार। वेखो जो सानू टायर पसंद आते हैं तो ऐसे कम मुक जाए, ज़्यादा लम्बा नहीं होने लगा। बाकी असीं चल के रिम वेखने अपनी करोला वास्ते, अपनी गोस्ट वास्ते। यार यह 17 इंच विच मैं वेख्या जी, ठीक है। बड़े सोहने रिम ने। उस तो इलावा इत्थे यह रिम आ जाते हैं पर छोटे ने, ठीक है। यह चीज़ आ जाती है 17 इंच। एक ए पे है, एक ए पे है यार, एक ए भी पे है। ए चेक करो, ये भी अच्छा रिम पर यदि क्लास अलग है। कई आंदे इन्हां विच गेड़ा लवाया जे। फिलहाल जो काम में साडा टायर लैन आए हैं तो टायर वगैरह असीं लै लिए तो फिर साडी डील चल रही है। तो फिर तुहानूं दस्सने 30,000 कह रहे हैं। बाकी वेखने जे कोई गलबात बनती है तो तुहानूं भी फड़ाने। बाकी रिम शिम सोहने पे ने, इन्हां कोल एक डीप डिश भी पे है, वेख लो ए पे है डीप डिश। थोड़ा डिफरेंट जिहा है, अजीब जिहा रिम, पता नहीं क्या भी काफ़ी वैरायटी है ना। कोई मैंने खरियां थोड़ी बल नज़र आई है। पिछली बार जो आए हैं वैरायटी कोई नहीं सी है। इतने है रिमने पे है, चेक करो। यह भी एक डिज़ाइन आ जाता पर वो नहीं मज़ा नहीं आना यार। टायर वगैरह हम चढ़न लगे हैं, रिम पे वेखते हैं कि रिम पे चेंज कर सकते हैं तो वो करवा लीए, पर वो नहीं समझ चाहिएगा, ठीक है। हम टायर चेंज होने लगे ने तो गड्डी की लुक तो मैं विखा नहीं सकता फिलहाल। बाकी यह वेख लो कि टायर किड्डा मोटा है साडा ये, ठीक है। यह हूँ छोटा हो जाए टायर, बहुत ज़्यादा वड्डा है। यह करोला का जोड़े है हूँ होंडा का जो ओरिजिनल साइज़ आता वो तो एक नंबर छोटा असीं चाढ़ने। बाकी चौकस हो जाती गड्डी की लुक अच्छी निकल आती, ठीक है। ये आराम से बाकी एक रिम पसंद आया करोला वास्ते। मैं तुहानूं जिहड़ा ना रिम पता करने है ना, पहले रेट वगैरह पता कर ली। यार यह टायर वेखो साइज़ दा, ठीक है। ए टायर साइज बड़ा फर्क है यार। 10 नंबर छोटा है टायर ते ओ चेक करो। ए हुणे इस हालत में वेख रहे हम दूजा चाढ़ते हैं तो प्रोफाइल विखाने टायर ने साढ़े एडे एडे वड्डे करोला नूं फिलहाल स्टॉक करने चल के अज नहीं तो कल स्टॉक रिम्मा तो करने। स्टॉक रिम्मा तो लो ज़्यादा सोहनी लगती है। बाकी जोड़ा ओ यार लो तुसीं वेख लो, ठीक है। सिर्फ इन्ना की कर लो तो इन्नी क लुक वेख के तुहानूं की पता कि असीं की कीता इहदे। ये रिम शिम दो ही ने, टायर चेंज हो रहे हैं। बस टायर चेंज करके तो फिर तुहानूं जिहड़ा ना मिलने आ। ओए होए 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 रोला पै गई। लो उस्ताद जी पहला टायर आ गया, ए लगन जा रहा है। बाकी ए चेक करो वो किड्डा सी ते ए किड्डा, ए साइज है।
देखिए जी, टायरों को चुप्पी लगा के हम चेक कर रहे हैं कहीं से लीक वगैरह या कोई पंचर वगैरह तो नहीं। वो टेस्ट हो रहा है, टेस्टिंग जारी है और बबल अभी तक कोई भी नहीं जाहिर हो रहा। जो ही है साडा प्रोसैस मुकदा है तो असी खामोशी नाल अपने टायर रखांगे डिग्गी विच ते ए वाले चढ़ा के ते रवाना हो जाएंगे। ठीक है जी। तो फिलहाल जेड़ा यार जेड़ा रिम पसंद आया ना वो तो आए हैं, पर जिस टाइम मैं इन्होंने अपने रिम जेडे ने इनकाई PF07 देने की गल की वो आते ने ऐसे बिल्कुल रेयर चीज़ है, ऐसे किसी ने समझ नहीं आनी है तो वो उन्होंने रेट भी बड़ा घट लगाया है जो कि मैनू नहीं बिल्कुल भी समझ आया। ठीक है। तो जे किसी को मेरे वाली गड्डी के करोला के रिम चाहिए ने तो मैनू DM कर सकते इंस्टाग्राम पे या फिर जोड़ा ना सनीस गैरेज वाले पेज पर जाओ इंस्टाग्राम पे तो उत्थे मेरा WhatsApp का नंबर होगा, उसको पिक करके मेरे नाल कॉन्टैक्ट कर सकते हो या मैं डिस्क्रिप्शन में अपना नंबर दे देंगा, तुसी उहदे ते रब्ता करके पूछ सकते हो रिमां के बारे में थल्ले सारी डिटेल तुहानूं दस देगी। पर यह है कि शौकीन हज़रात जिन्होंने रिमां के बारे कोई नॉलेज है ना माड़ी मोटी वो ही रब्ता करिए, जिन्होंने नहीं पता तो मेहरबानी है यार मेरा टाइम ज़ाया करन ना होवे। फिलहाल जो रिम वगैरह चढ़ा दी टायर तो निकलने तुहानूं खाने इंशाअल्लाह अज नहीं तो कल, क्योंकि अज भी असी गड्डी को नहीं धोती, कल गड्डी शड्डी धोवांगे तुहानूं वो भी क्लिप वगैरह ना नज़र आवेंगे। ठीक है। गड्डी की फाइनल लुक जी है ना मेरा दिल है तुहानूं इस अगले ब्लॉग में विखाई है, इस ब्लॉग में ना ही विखाई, बाकी वेखने जे तुहाडे नसीब होए तो तुहानूं विखा देंगे। यार यह चीज़ चेक करो, ए वेखो करोला की ढोलकी किड्डी निक्की जी होंदी, ए वेखो इन्होंने किड्डा ढोलका लाया जहाँ टैंकी होवे। एड्डी वड्डी ढोलकी लाने का रीजन की सी है समझ को नहीं आया मैनू। बाकी गड्डी थल्लियों वेखिए तो वो एक दो किटां ने, ठीक है, रेजनेटर वगैरह तो ढोलकियाँ दो ढोलकियाँ थल्ले ने जी, एक ढोलकी है कढ़ा सड़ांगे टेंशन ही कोई नहीं, ईद तक गड्डी रेडी करनी है सर। यार तीन टायर तो बिल्कुल ठीक ने, अच्छे ने। ठीक है। मसला सानू आ रहा है कि जो साडा आखिरी टायर असीं कह रहे हैं ना वो निकल रहे हैं डैमेज, उन्होंने 3 टायर वो वास्ते विखाए ने कि चेंज कर लो, पर वो भी जोड़े ने ना वो एक पीस जो ना डैमेज ही। ठीक है। वो यानी कि 3 पीस टोटल डैमेज ने इन्होंने को टायरों के जो लास्ट पीस वास्ते सानू चाहिए, बाकी 3 जोड़े असी गड्डी में चाड़े ने वो टना टन ने सोटे दे काम, उन्होंने इशू ही नहीं है सानू। ठीक है। हुण असीं कि वो कह रहे हैं कि वेट करो तो तुहानूं असीं जिहड़ा ना टायर मंगवा देने जिहड़ा साफ सुथरा होवे, क्योंकि लाइफ का रिस्क नहीं लेना चाहिए, क्योंकि उन्होंने जो आखिरी टायर का जो पहला टायर चढ़िया वो बबल सन दो। ठीक है। तुहानूं पता है बबल पाड़ने फिर की हो सकता है, लाइफ में खतरा भी हो सकता है, क्योंकि अक्सर असीं भजाने भी हैं, जाहिर मुड़े भजाने भी हैं, सारा कुछ करने नॉर्मल है चीज़। ठीक है। बट यह है कि लाइफ के वास्ते रिस्क नहीं लेना चाहिए। दूसरे टायर पर कट वगैरह भी नहीं, तो एहो जिहा टायर लैन का फायदा ही की है। बाकी जोड़े लगे ने टायर तुसी वो चेक करो, साफ सुथरे पीस ने, इस तरह का साफ पीस नहीं है। वो जो आखिरी सानू चाहिए ना वो इस तरह का साफ पीस ने, वो कट वगैरह ने इशूज़ ने। ठीक है। पिछला भी वधिया, बस इस रीजन की वजह ना साडी डील का मसला बन रहा है, हुण वो सानू पता करके दे रहे हैं। बाकी इंशाअल्लाह वेखो साडी इन्हां नाल डील फाइनल होंदी है कि नहीं। फाइनली जी टायर आ गया साडा जिहड़ा मंगवाया सी दूसरा, उन्होंने डील साडी कह लोगे हुण फाइनल है। टायर ते कोई कंप्रोमाइज़ नहीं, बाकी टायर प्रोफाइल खूबसूरत करके छोटी छोटी होगी, मज़ेदार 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 हैं। अरे रंग विच कराना रे यार, तू पहले ही रिवील कर रहे जी। लो जी टायर भी साडा चढ़ गया है, मिशन कंप्लीट। यार जिस तरह कि तुसां वेखिया असीं कल टायर पवाए ने, अजे अगला दिन आ गया साडा। ठीक है। अज असी जो ना फिटमेंट से जरा काम करना है, जरा गड्डी दे ना हाइट में थोड़ा जिहा एडजस्ट करना है। ठीक है। हाइट एडजस्ट करके ज़्यादा ड्रॉप नहीं करनी, बिल्कुल नॉर्मल जी ना थल्ले लियावनी है गड्डी। ठीक है। जिस तरह घर वड़ जाए गोस्ट का सानू को नहीं रोला है, वो
ਜਿਸ ਐਂਗਲ ਨਾਲ ਅਸੀਂ ਉਹਨੂੰ ਵਾੜਨਾ ਹੁੰਦਾ ਉਹ ਲੋ ਵੀ ਵੜ ਜਾਂਦੀ, ਪਰ ਇਹਨੂੰ ਅਸੀਂ ਲੋ ਅੰਦਰ ਵਾੜ ਨਹੀਂ ਸਕਦੇ। ਇਸ ਵਾਸਤੇ ਇਹਦਾ ਹੱਲ ਹੈ ਕਿ ਇਹਨੂੰ ਜਿਹੜਾ ਥੋੜਾ ਜਿਹਾ ਇੱਕ ਮੁਨਾਸਿਬ ਤਰੀਕੇ ਨਾਲ ਜੋ ਇੱਕ ਅੱਛੀ ਲੁੱਕ ਆ ਜਾਏ, ਜਸਟ ਓਨਾ ਨੀਵਾ ਕਰਨਾ ਇਸ ਗੱਡੀ ਨੂੰ, ਉਸ ਤੋਂ ਜ਼ਿਆਦਾ ਨਹੀਂ ਕਰਨਾ। ਬਾਕੀ ਇਸ ਕੰਮ ਵਾਸਤੇ ਹੁਣ ਵਰਕਸ਼ਾਪ ਚੱਲੇ ਆ, ਤੁਹਾਨੂੰ ਫਿਟਮੈਂਟ ਵਗੈਰਾ ਦਾ ਸਾਰਾ ਕੰਮ ਵਿਖਾਉਂਦੇ ਆ। ਤੇ ਅਗਲਾ ਵਲੌਗ ਸਾਡਾ ਰਿਵੀਲਿੰਗ ਦਾ ਤੁਹਾਨੂੰ ਪਤਾ ਹੀ ਹੈ। ਮੈਂ ਆਖਿਆ ਇਸ ਵਲੌਗ ਵਿੱਚ ਤੁਹਾਨੂੰ ਜਿਹੜਾ ਅਲਾਈਨਮੈਂਟ ਵਗੈਰਾ ਜਾਂ ਜਿਹੜਾ ਅਸੀਂ ਲੋ ਥੋੜਾ ਜਿਹਾ ਲੋ ਵਗੈਰਾ ਕਰਨਾ, ਉਹ ਸਾਰਾ ਕੁਝ ਤੁਹਾਨੂੰ ਇਸ ਵਲੌਗ ਵਿੱਚ ਵਿਖਾ ਦਈਏ। ਇਹ ਵੇਖੋ ਜੀ ਉਸਤਾਦ ਜੀ, ਉਸਤਾਦ ਨਮਾਨ ਸਾਹਿਬ ਕੋਲ ਆ ਗਏ ਆ ਆਪਣੇ ਸਪਰਿੰਗ ਕਟਾਣ। ਕੀ ਕਹਿਣਾ ਚਾਹੋਗੇ ਜੀ? ਕੱਟਨੇ ਫਿਰ ਦੱਸਣੇ ਕੀ ਕਹਿਣਾ ਚਾਹੁੰਦੇ ਚਲੋ ਜੀ, ਇਹ ਹੁੰਦੇ ਨਾ ਸਪਰਿੰਗ ਵਗੈਰਾ ਕੱਟ ਕੇ ਨਾ ਫਿਟਿੰਗ ਵਗੈਰਾ ਬਣਾ ਕੇ ਦਿੰਦੇ ਨੇ ਸਾਨੂੰ, ਤੇ ਫਿਰ ਸੈਟਮੈਂਟ ਕਰਕੇ ਹਾਈਟ ਸੈੱਟ ਹੋ ਜਾਏਗੀ। ਫਿਰ ਉਸ ਤੋਂ ਬਾਅਦ ਜਿਹੜਾ ਅਲਾਈਨਮੈਂਟ ਕਰਵਾਉਂਦੇ ਆ, ਅਲਾਈਨਮੈਂਟ ਕਰਾਉਣ ਤੋਂ ਬਾਅਦ ਸਾਡਾ ਕੰਮ ਹੈ ਜੀ, ਹੋ ਸਕਦਾ ਸ਼ੂਟ ਕਰ ਛੜੀਏ ਵੀਡੀਓ ਗੱਡੀ ਦਾ, ਤੁਹਾਨੂੰ ਰਿਵੀਲ ਕਰ ਦਈਏ ਪਹਿਲੇ ਲੁੱਕ, ਪਰ ਮੈਂ ਚਾਹੁੰਦਾ ਇਹ ਤੁਹਾਨੂੰ ਥੋੜਾ ਜਿਹਾ ਨਾ ਵੇਟ ਕਰਾਇਆ ਜਾਏ ਤੇ ਫਿਰ ਤੁਹਾਨੂੰ ਜਿਹੜਾ ਨਾ ਲੁੱਕ ਜ਼ਰਾ ਵਿਖਾਈ ਜਾਏ। ਚਲੋ ਜੀ, ਸ਼ੌਕ ਗੈਬ ਹੋ ਗਿਆ ਮੋਰੀ ਲਾਈਫ ਸਟਾਈਲ ਤੁਹਾਡੇ ਵਾਸਤੇ। ਅਸੀਂ ਸ਼ੌਕ ਕੱਢ ਛੜਿਆ, ਸ਼ੌਕ ਕੱਢ ਕੇ ਇੱਕ ਉਹ ਸੁੱਟਿਆ ਤੇ ਉਹਨੇ ਬਾਕੀ ਵੀ ਕੱਢ ਕੇ ਤੇ ਇੰਝ ਸੁੱਟ ਛੱਡਦੇ ਨੇ, ਤੇ ਗੱਡੀ ਇੰਜੀ ਸ਼ਾਕਾਂ ਤੋਂ ਬਗੈਰ ਥੱਲੇ ਲੈ ਆਉਣਾ। ਇਹ ਵਰਕਸ਼ਾਪ ਵਿੱਚ ਆ ਕੇ ਨਾ ਬਹੁਤਾ ਸਕੂਨ ਲੱਗਦਾ ਹੈ। ਉਹ ਡੈਂਟਿੰਗ ਪੇਂਟਿੰਗ ਵਾਲੀ ਵਰਕਸ਼ਾਪ ਨਾਲੋਂ ਇੱਥੇ ਆ ਕੇ ਬਹੁਤਾ ਵਧੀਆ ਲੱਗਦਾ। ਇੱਥੇ ਉਸਤਾਦ ਨਮਾਨ ਸਾਹਿਬ ਸਾਡੇ ਬੈਸਟ ਬਡੀ ਬਣੇ। ਅਸੀਂ ਇਹਨਾਂ ਕੋਲ ਕੰਮ ਵੀ ਸਿੱਖਦੇ ਹਾਂ, ਗੱਲਾਂ ਵੀ ਸਿੱਖਦੇ ਹਾਂ, ਬੜਾ ਕੁਝ ਸਿੱਖਣ ਨੂੰ ਲੱਭਦਾ ਇਹਨਾਂ ਕੋਲ। ਉੱਥੇ ਨਹੀਂ ਇੰਨਾ ਕੁਝ ਸਿੱਖਣ ਨੂੰ ਲੱਭਦਾ ਜਿੰਨਾ ਇੱਥੇ ਲੱਭਦਾ। ਹੁਣ ਮਸਕਾ ਲਾ ਰਹੇ ਆ ਥੋੜਾ ਹੋਰ ਗੱਲ ਕੋਲ। ਉਹ ਆ ਰਹੇ ਜੇ ਮਗਰ ਉਹ ਚੈੱਕ ਕਰੋ। ਬਾਕੀ ਯਾਰ ਕੰਮ ਮੁੱਕਦੇ ਨੇ ਅੱਜ ਦੇ, ਤੇ ਫਿਰ ਤੁਹਾਨੂੰ ਐਂਡ ਤੇ ਵਿਖਾਉਂਦੇ ਆ ਫਾਈਨਲ ਕੀ ਆਂਦੀ, ਕਿੰਨਾ ਗੈਪ ਹੋ ਜਾਂਦਾ ਤੇ ਕੀ ਹਿਸਾਬ ਕਿਤਾਬ ਲੱਗਦਾ, ਗੱਡੀ ਕਿਸ ਤਰ੍ਹਾਂ ਦੀ ਲੱਗਦੀ, ਕਿੰਨੀ ਖੂਬਸੂਰਤ ਲੱਗਦੀ, ਸਾਰਾ ਕੁਝ ਠੀਕ ਹੈ। ਫਿਲਹਾਲ ਤੇ ਯਾਰ ਹਾਲਤ ਬਹੁਤ ਖਰਾਬ ਹੋਈ ਹੈ ਯਾਰ, ਸੁੱਤਾ ਨੀਂਦਰ ਅੱਜ ਫੇਰ ਕੋਈ ਨਹੀਂ ਪੂਰੀ, ਤੇ ਫੇਰ ਹੋਈ ਸਿਰ ਦੁਖਦਾ ਪਿਆ। ਉਧਰ ਮੇਰੇ ਵਿਆਹ ਦੀਆਂ ਗੱਲਾਂ ਛੇੜ ਛੜੀਆਂ ਨੇ ਭਾਈ ਹੋਰਾਂ ਨੇ। ਕੀ ਕਹਿੰਦੇ ਹੋ ਪੇ? ਦਿਆ ਨਹੀਂ ਕਰਨਾ ਪਾਦੀ, ਨਹੀਂ ਅਸੀਂ ਆਖਨੇ ਅਸੀਂ ਗੱਡੀਆਂ ਨਾਲ ਹੀ ਰਹਿਣੇ, ਸਾਨੂੰ ਕੋਈ ਨਹੀਂ ਲੋੜ ਵਿਆਹ ਦੀ। ਨਹੀਂ ਕਰਨਾ ਇਹਦੇ ਵਾਸਤੇ ਆਏ ਆ ਜਿਆ, ਇਹ ਚਾਹੇ ਸੋਣਾ ਉਹ ਤੁਹਾਨੂੰ ਫਿਰ ਪਤਾ ਹੀ ਕੱਖ ਨਹੀਂ ਜਿਆ। ਪਪੂਲੈਰਿਟੀ ਬੜੀ ਹੈ ਸਾਡੀ। ਓਏ ਪਪੂਲੈਰਿਟੀ ਨਿਕਲ ਚੱਲੀ ਸੀ। ਮੈਂ ਕੁਰਸੀ ਯਾਰ ਆ ਵੇਖੋ ਸੈੱਟ ਹੋ ਗਿਆ ਨਾ ਨਿਜ਼ਾਮ ਬਸ। ਇਹ ਹੁਣ ਜਾਂਦੀ ਨਿਜ਼ਾਮ ਸੈੱਟ ਹੈ। लो यार मसे ही पैक होया ते ये अगले भी खोलने दे ना बारी की करो दे फिटिंग चेक करनी है। लो यार साडा प्रोग्राम ते थोड़ा जिहा बढ़ गया। औखिया सौखिया हो के एक शर्ट पैक किया है ਤੇ ਉਹਦਾ ਇਹ ਜਿਹੜਾ ਥੱਲੇ ਵਾਲਾ ਹਿੱਸਾ ਨਾ ਇਹ ਮੈਂ ਇਹਦੇ ਉੱਤੇ ਬਹਿੰਦਾ ਨਹੀਂ ਪਿਆ ਸਪਰਿੰਗ। ਇਹ ਲੌਕ ਜਿਹੜਾ ਨਾ ਇਹਦੇ ਸਪਰਿੰਗ ਬਹਿੰਦਾ ਨਹੀਂ ਕਿਉਂਕਿ ਉਹ ਖੁੱਲਾ ਹੋ ਗਿਆ ਨਾ ਥੋੜਾ ਸਪਰਿੰਗ ਦਾ ਮੂੰਹ। ਇਹ ਵਾਲਾ ਹਿੱਸਾ ਇੱਥੋਂ ਐਂਡ ਤੋਂ ਤੰਗ ਹੁੰਦਾ ਹੈ, ਜਿਹੜਾ ਇੱਥੇ ਆ ਕੇ ਫਸ ਜਾਂਦਾ ਤੇ ਬਹਿ ਜਾਂਦਾ ਤੇ ਉਹ ਇਸ਼ੂ ਨਹੀਂ ਆਉਂਦਾ। ਹੁਣ ਜ਼ਰਾ ਉਹਨੂੰ ਸੈਟਮੈਂਟ ਕਰਨ ਵਾਸਤੇ ਦੁਬਾਰਾ ਭੇਜਿਆ ਨੇ ਖੋਲ ਕੇ, ਤੇ ਅੱਜ ਮੈਨੂੰ ਲੱਗਦਾ ਸਾਨੂੰ 4-5 ਹੱਥ ਹੀ ਵੱਜ ਜਾਣਦੇ ਤੇ ਫਿਟਮੈਂਟ ਬਣਾਉਂਦੇ ਸਾਨੂੰ। ਹੁਣ ਇਹ ਸ਼ੌਕ ਜਿਹੜਾ ਹੈ
ਫੇਰ ਖੁੱਲ ਗਏ ਹੁਣ ਜਿਹੜਾ ਇਹਨਾਂ ਨੂੰ ਦੁਬਾਰਾ ਜੇ ਪੈਕ ਕਰਨਾ ਪੈਣਾ ਨਾ ਓਏ ਓਏ ਫੇਰ ਉਹੀ ਰੋਲਾ। ਬਾਕੀ ਯਾਰ ਅਸੀਂ ਬੈਕ ਤੋਂ ਨਾ ਇੱਕ ਸਾਈਡ ਤੋਂ ਨੀਵੀਂ ਕੀਤੀ, ਤੁਹਾਨੂੰ ਉਹ ਚੈੱਕ ਕਰਾਉਂਦੇ ਆ। ਇਹ ਹਾਈਟ ਕਮ ਸੇ ਕਮ ਹੋਣੀ ਚਾਹੀਦੀ ਗੱਡੀ ਦੀ, ਅਸੀਂ ਇਹ ਰੱਖ ਰਹੇ ਹਾਂ। ਇਹ ਚੈੱਕ ਕਰੋ, ਇਹ ਬੈਕ ਤੋਂ ਤੁਹਾਨੂੰ ਦਿਖਾਉਂਦੇ ਆ। ਇਹ ਚੈੱਕ ਕਰ, ਹਾਂ ਲੱਗ ਰਹੀ ਹੈ ਨਾ ਲੋ ਲਾਈਫ ਸਟਾਈਲ। ਇੰਨੀ ਨੀਵੀਂ ਨਹੀਂ ਕੀਤੀ ਹੈ, ਮਜ਼ਾਕ ਲੱਗੇ ਹੈ, ਜਸਟ ਫॉर ਫਨ। ਇਹ ਜਿਹੜਾ ਨਾ ਸਾਰੇ ਸ਼ੱਕਾਂ ਨੂੰ ਸੈਟ ਵੇਟ ਕਰਨਾ ਹੈ ਜੇ ਨਾਰਮਲ ਹਾਈਟ ਤੇ ਨੇ, ਤੇ ਵਿੱਚ ਵੇਟ ਕਾਫੀ ਜ਼ਿਆਦਾ ਪਿਆ ਕਿਉਂਕਿ ਕਰੋਲਾ ਅਸੀਂ ਕਰਨੀ ਹੈ ਨਾਰਮਲ ਜਿਹੜਾ ਨਾ ਰਿਮਾਂ ਤੇ ਜੇ ਸਟਾਕ ਆਉਂਦੇ ਨੇ ਸਟਪਨੀ ਵਾਲੇ ਰਿਮ ਉਹਨਾਂ ਤੇ ਕਰਨਾ। ਤੇ ਇਹ ਕਰੋਲਾ ਦਾ ਸਾਡਾ ਸਮਾਨ ਪਿਆ ਟਾਇਰ ਤੇ ਚਾੜਨੇ ਨੇ। ਪਹਿਲੇ ਇਹ ਟਾਇਰ ਹੀ ਚੜੇ ਸਨ ਨਾ ਹੁੰਡਾ ਨੂੰ, ਤੇ ਇਹ ਸਾਡੇ ਪਿੱਛੇ ਖਲੋਤੀ ਹੈ ਜੀ। ਦੋਸਤ ਕਰੋਲਾ ਆ ਚੁੱਕੀ ਹੈ। ਇਹਨੂੰ ਸਟਾਕ ਰਿਮ ਲਾ ਕੇ ਜ਼ਰਾ ਡ੍ਰੌਪ ਕਰਕੇ ਜ਼ਰਾ ਲੈਵਲ ਤੇ ਜ਼ਰਾ ਉਹ ਸਟਾਕ ਰਿਮ ਲਾਏ ਹੋ ਨਾ ਗੱਡੀ ਫੁੱਲ ਡੈਡ ਡ੍ਰੌਪ ਹੋ ਜਾਂਦੀ, ਤੇ ਉਹ ਇਸ ਵਾਸਤੇ ਅਸੀਂ ਚੜਾ ਰਹੇ ਹਾਂ, ਹੋਰ ਵਜ੍ਹਾ ਕੋਈ ਨਹੀਂ। ਬਾਕੀ ਜਿਹੜੇ ਛੋਟੇ ਮੋਟੇ ਕੰਮ ਨੇ ਉਹਦੇ ਉਹ ਵੀ ਨਾਲ ਨਾਲ ਚੱਲ ਰਹੇ ਨੇ। ਇਹਦੀ ਵੀਡੀਓ ਵੀ ਆਵੇ ਦੀ, ਉਹਦਾ ਵਲੌਗ ਵੀ ਆਵੇ ਦਾ। ਬਾਕੀ ਇਹ ਜਿੰਨਾ ਚਿਰ ਉਹਦਾ ਕੰਮ ਹੋ ਰਿਹਾ ਮੈਂ ਇੱਧਰ ਆ ਗਿਆ ਵਾਂ ਟਾਇਰ ਚੜਾਉਣ ਕਰੋਲਾ ਵਾਸਤੇ। ਜਿਹੜੇ ਰਿਮ ਨੇ ਉਹਨਾਂ ਦੇ ਇਹ ਪਏ ਨੇ ਟਾਇਰ, ਤੇ ਇਹ ਰੁਣੇ ਰਿਮਾਂ ਤੇ ਚੜ ਜਾਣ, ਤੇ ਫਿਰ ਚਾੜਨ ਤੋਂ ਬਾਅਦ ਜੇ ਚੱਲਨੇ ਆ ਅੰਦਰ ਤੇ ਵੇਖਦੇ ਆ ਜੇ ਤੇ ਅੱਜ ਹੀ ਚਾੜਨੇ ਇਹ ਰਿਮ ਤੇ ਅੱਜ ਚਾੜ ਦਿਆਂਗੇ, ਨਹੀਂ ਤੇ ਫੇਰ ਸਹੀ। ਉਸਤਾਦ ਜੀ ਇਹ ਸਾਈਡ ਦਾ ਵੀ ਬਹਿ ਗਿਆ। ਤੇ ਨਮਾਨ ਸਾਹਿਬ ਕੀ ਮਸਲੇ ਤੁਸੀਂ ਨਵੇਂ ਖੋਲੀ ਜਾ ਰਹੇ ਹੋ ਸਾਡੇ ਵਾਸਤੇ? ਮੋਬਾਈਲ ਲੈ ਕੇ ਆਓ ਪਹਿਲਾਂ। ਮੋਬਾਈਲ ਮੈਂ ਲੈ ਕੇ ਆਣਾ, ਇਹ ਪਿਛਲੀ ਸਾਈਡ ਦਾ ਹੁਣ ਕੱਢਣਾ ਨੇ। ਇਹ ਚੈੱਕ ਕਰੋ, ਇਹ ਵੀ ਖੋਲੇ ਹੈ। ਤੇ ਸਾਡੇ ਇੱਕ ਬੜੇ ਮਸ਼ਹੂਰੇ ਜ਼ਮਾਨਾ ਦੋਸਤ ਆਏ ਨੇ, ਸ਼ਾਇਦ ਜਿਨ੍ਹਾਂ ਨੂੰ ਤੁਸੀਂ ਨਾ ਜਾਣਦੇ ਹੋਵੋ, ਨਹੀਂ ਜਾਣਦੇ ਤੇ ਨਾ ਜਾਣੋ ਉਹ ਕਿਹੜਾ ਫੇਮਸ ਸੈਲੀਬ੍ਰਿਟੀ ਨੇ। ਆਏ ਹੈ ਟਿਕਟੌਕ ਨੇ ਕੈਸਾ ਰਮਜ਼ਾਨ ਵਿੱਚ ਲੋਕਾਂ ਨੂੰ ਸਦਕਾ ਜਾਰੀਆ ਦੇਣਾ ਸ਼ੁਰੂ ਕੀਤੀ। ਚੈੱਕ ਕੀਤੀ ਕੀ ਕੋਈ ਵੀ ਪੋਸਟ ਲਾਓ ਉਹਦੇ ਨਾਲ ਠੀਕ ਹੈ, ਮਤਲਬ ਕੰਟੈਂਟ ਅੱਗੇ ਨਾ ਘਟ ਗਿਆ ਨਾ ਠੀਕ ਹੈ। ਹੁਣ ਟਿਕਟੌਕ ਤੇ ਵੀਡੀਓ ਨਹੀਂ ਪਾ ਰਹੇ, ਤੇ ਜਿਹੜੇ ਛੋਟੇ ਮੋਟੇ ਕ੍ਰੀਏਟਰ ਪਾ ਰਹੇ ਨੇ ਉਹਨਾਂ ਨੂੰ ਖੁਸ਼ ਕਰਨ ਵਾਸਤੇ ਉਹ ਕੀ ਕਰ ਰਹੇ ਨੇ ਚੈੱਕ ਕਰੀ। ਹੁਣ ਮੈਂ ਐਕਸਪੈਰੀਮੈਂਟ ਦੇ ਤੌਰ ਤੇ ਵੀਡੀਓ ਅਪਲੋਡ ਕੀਤੀ ਸੀ, ਮੈਂ ਕਰਨੀ ਨਹੀਂ ਆਈ। ਹੁਣ ਥੋੜੀ ਦੇਰ ਪਹਿਲਾਂ ਅਪਲੋਡ ਕੀਤੀ ਹੈ। ਪਿਛਲੀ ਨਾਰਮਲ ਵੀਡੀਓਜ਼ ਨੇ 100-200, ਪਰ ਜਿਹੜੀਆਂ ਰਮਜ਼ਾਨ ਵਿੱਚ ਅਪਲੋਡ ਕੀਤੀਆਂ ਨੇ ਇੱਕ ਤੇ 4000 ਵਿਊਜ਼, ਇੱਕ ਤੇ 1200 ਤੇ ਲਾਈਕ ਇੱਕ ਨਹੀਂ ਵਧਿਆ। ਸ਼ਾਮ ਪਹਿਲੀ ਰਮਜ਼ਾਨ ਨੂੰ ਵਿਊਜ਼ ਆਏ ਨੇ ਠੀਕ ਹੈ, ਹੁਣ ਦੂਸਰੀ ਵੇਖ ਲੈ ਮਤਲਬ ਹੁਣ ਇੱਥੋਂ ਮੈਂ ਕੋਈ ਵੀ ਮਿਸਾਲ 1200 ਵਿਊਜ਼ ਹੈ ਤੇ ਇੱਕ ਲਾਈਕ ਹੈ, ਉਹ ਵੀ ਪਤਾ ਨਹੀਂ ਕਿੰਨੇ ਸ਼ਾਇਦ ਗਲਤੀ ਨਾ ਕਰ ਛੜਿਆ। ਹੁਣ ਮੈਂ ਤੈਨੂੰ ਹਾਨਾ ਇੱਥੇ ਮੇਰੇ ਕਜ਼ਨ ਨੇ ਠੀਕ ਹੈ, ਹਰ ਬੰਦੇ ਵੀ ਕਰਨੀ ਯਾਰ ਮੈਂ ਕਹਿੰਦਾ ਪਿਆ ਹਰ ਬੰਦੇ ਦਾ ਇਹੀ ਹਿਸਾਬ ਚੱਲ ਰਿਹਾ ਵੇ। ਕੋਈ ਵੀ ਕ੍ਰੀਏਟਰ ਛੋਟਾ ਕੱਢ ਕੇ ਤੂੰ ਟਿਕਟੌਕ ਆਪਣਾ ਵੀ ਪੋਸਟ ਕਰਕੇ ਵੇਖ ਲਓ। ਯਾਰ ਮੈਂ ਛੋਟਾ ਕ੍ਰੀਏਟਰ ਹਾਂ ਯਾਰ, ਮੈਨੂੰ ਯਾਰ ਇਹਨੇ ਛੋਟਾ ਕ੍ਰੀਏਟਰ ਆ ਦਿੱਤਾ, ਮੈਂ ਅਕੇਲਾ ਖਾ ਗਿਆ। ਮੇਰਾ ਟੱਕੀ ਤੋਂ ਪੁਰਾਣਾ ਹੈ रजब तेरी अठारह बच्चा ठीक है मैं माजरत खुआ हूँ ठीक है तू बुजुर्ग क्रिएटर है तू ਦੱਸੋ ਨਾ ਕਿਦੋਂ ਸ਼ੁਰੂ ਕੀਤਾ ਸੀ ਤੂੰ 2016-17 ਦੇ ਵਿੱਚ ਵੀਡੀਓ ਬਣਾਉਂਦੇ ਆ ਠੀਕ ਹੈ ਤੇ ਅੱਜ ਕੱਲ ਦੇ ਲੋਂਡੇ ਉਹ ਗਲਤੀ ਨਾਲ ਬਗੈਰ ਵੇਖੋ ਜੀ ਇਹ ਸਾਰੇ ਬਾਅਦ ਚ ਆਣਾ ਸ਼ੁਰੂ ਕੀਤਾ ਸੀ। ਕੰਟੈਂਟ ਮੇਰਾ ਬਦਲਦਾ ਰਿਹਾ ਹਰ ਵਾਰੀ, ਹੁਣ ਗੱਡੀਆਂ ਤੇ ਆ ਕੇ ਸਵਿਚ ਕੀਤਾ। ਸਾਡੇ ਮਾਸ਼ਾਅੱਲਾ ਸਬਸਕ੍ਰਾਈਬਰ ਵੀ ਤੇ ਕਿੰਨੇ ਨੇ 6 ਲੱਖ ਸੌਰੀ 6000 600 ਗਲਤ ਹੋ ਗਿਆ। ਹੁਣ ਕੀ ਕਰੀਏ, ਗਰੀਬ ਬੰਦੇ ਆ, ਸਬਸਕ੍ਰਾਈਬ ਕਰਦੇ ਨਹੀਂ ਹੋ। ਵੇਖ ਲਓ ਇੰਨੇ ਸਾਲ ਹੋ ਗਏ ਨੇ, ਅਸੀਂ ਨਹੀਂ ਫੇਮਸ ਹੋਏ, ਰਜਬ ਫੈਮਿਲੀ ਫੇਮਸ ਹੋ ਗਈ ਯਾਰ ਹੋਰ ਤਾਰੀ ਨਾ ਸੀ ਕਰ ਸਕਦੇ। ਬਾਕੀ ਹੋ ਸਕਦਾ YouTube ਵੀ ਸਦਕਾ ਜਾਰੀਆ ਦੇਣਾ ਸ਼ੁਰੂ ਕੀਤੇ ਆ ਕਰਦੇ ਨਹੀਂ, ਸਾਨੂੰ ਸਦਕਾ ਨਹੀਂ ਲੱਗਦਾ, ਸਾਨੂੰ ਤਾਂ ਨਹੀਂ ਦਿੰਦੇ। ਬਾਕੀ ਇਹ ਹੈ ਤੁਸੀਂ ਸਹੀ ਗੱਲ ਨਹੀਂ, ਕੱਲ ਦੇ ਬੜੇ ਬੰਦੇ ਖੁਸ਼ ਹੋ ਰਹੇ ਨਹੀਂ। ਮੈਂ ਕਿਹਾ ਹੋਈ ਜੋ ਬੇਵਕੂਫ ਹੋ ਤੁਸੀਂ, ਠੀਕ ਹੈ ਤੁਸੀਂ ਟਿਕਟੌਕ ਦੀ ਸਕੀਮ ਨਹੀਂ ਸਮਝਦੇ ਹੈ। ਕੀ ਕਰ ਸਕਦੇ ਯਾਰ, ਇਹ ਹਰ ਜਗ੍ਹਾ ਧੋਖਾ ਹੀ ਧੋਖਾ ਹੈ, ਸਭ ਮੋਹ ਮਾਇਆ ਹੈ। ਐ ਤੇ ਮੂੰਹ ਮਾਇਆ ਹੋਰ। ਬਾਕੀ ਯਾਰ ਇਹ ਸਾਡੇ ਇੱਧਰ ਇੱਕ ਸਾਈਡ ਤੋਂ ਆਵਾਜ਼ ਆ ਰਹੀ ਸੀ, ਉਹ ਚੈੱਕ ਹੋ ਰਹੀ ਹੈ। ਦੂਸਰੇ ਨੰਬਰ ਤੇ ਇਹ ਪਏ ਨੇ ਜੇ ਰਿਮ, ਇਹ ਜਿਹੜੇ ਨੇ ਵਿੱਚ ਸੁੱਟਾਂਗੇ, ਇਹ ਨਹੀਂ ਲਵਾਣੇ ਠੀਕ ਹੈ। ਤੇ ਫਿਰ ਫਿਲਹਾਲ ਜਦੋਂ ਲਵਾੜੇ ਹੋਏ ਉਹ ਬਾਅਦ ਚ ਲਵਾ ਲਾਂਦੇ, ਇਹਨਾਂ ਨੂੰ ਵਿੱਚ ਸੁੱਟਾਂਗੇ ਤੇ ਇਹ ਵਾਲੀ ਗੱਡੀ ਰਵਾਨਾ ਹੋ ਜੇ। ਤੇ ਉਹਦਾ ਕੰਮ ਹੀ ਲੰਮਾ, ਤੇ ਉਹਦਾ ਕੰਮ ਜਿਸ ਟਾਈਮ ਤੱਕ ਮੁੱਕਣਾ ਹੈ ਉਸ ਟਾਈਮ ਤੱਕ ਅਸੀਂ ਬੁੱਢਿਆਂ ਹੋ ਜਾਣਾ।
ਮੈਂ ਇਹਨਾਂ ਦਾ ਕੰਮ ਹੋਣ ਦਿੰਦੇ ਆ ਜਿੰਨਾ ਚਿਰ ਹੁੰਦਾ ਹੈ। ਬਾਅਦ ਚ ਆਪੇ ਵੇਖਨੇ ਆ ਤੁਹਾਨੂੰ ਐਂਡ ਵਹਾ ਦੇ, ਕਿਉਂਕਿ ਵਲੌਗ ਬਹੁਤ ਹੀ ਲੰਮਾ ਹੋ ਜਾਣਾ ਯਾਰ। ਗੱਡੀ ਇੰਨੀ ਨੀਵੀਂ ਨਹੀਂ ਸੀ ਕਰਨੀ ਜਿੰਨੀ ਹੋ ਗਈ ਹੈ। ਬਾਕੀ ਚਲੋ ਲੁੱਕ ਤੇ ਮਾਸ਼ਾਅੱਲਾ ਇਨਹੈਂਸ ਹੋ ਗਈ, ਸਾਨੂੰ ਉਹ ਰੌਲਾ ਕੋਈ ਨਹੀਂ। ਸ਼ਸ਼ਕੇ ਹੋਣੇ ਚਾਹੀਦੇ ਨੇ, ਬਾਕੀ ਟੈਨਸ਼ਨ ਤਾਂ ਨਹੀਂ। ਅੱਲਾ ਅੱਲਾ ਖੈਰ ਸੱਲਾ। ਚੈੱਕ ਕਰੋ 2 ਉਂਗਲੀਆਂ ਰੱਖਣੀਆਂ ਹਨ, 1 ਉਂਗਲੀ ਦਾ ਇਹ ਵੇਖੋ, 1 ਉਂਗਲੀ ਜਾਂਦੀ 2 ਨਹੀਂ ਜਾਂਦਾ। ਇਹ ਆਏ ਹਾਏ ਹਾਏ ਯਾਰ। ਬਾਕੀ ਤੁਹਾਨੂੰ ਨਾ ਇਹਦੇ ਸ਼ਾਰਟਸ ਜਿਸ ਟਾਈਮ ਲੋ ਇਸ ਹਾਈਟ ਵਿੱਚ ਬਣਦੇ ਨੇ ਨਾ, ਮੈਂ ਕਹਿੰਦਾ ਐਂਡ ਲੈਵਲ ਹੋ ਜਾਣਾ। ਐਸੇ ਵਾਦੇ ਤੁਹਾਨੂੰ ਗੱਡੀ ਦੀ ਲੁੱਕ ਨਹੀਂ ਵਿਖਾ ਰਿਹਾ ਮੈਂ, ਇੱਕੋ ਵਾਰੀ ਵਿਖਾ। ਚਲੋ ਜੀ ਸਵੇਰ ਨਾਸ਼ਤੇ ਦਾ ਵਲੌਗ ਵੀ ਆਵੇਗਾ, ਠੀਕ ਹੈ। ਅਸੀਂ ਨਾਸ਼ਤੇ ਤੋਂ ਸ਼ੁਰੂ ਕਰਾਂਗੇ, ਪਰ ਪੈਸੇ ਕਾਸਤ ਦੇਗਾ, ਨਾਸ਼ਤਾ ਮੈਂ ਕਰਾਂਗਾ। ਪੱਕੀ ਹੋਗੀ ਸਾਡੀ ਗੱਲ, ਠੀਕ ਹੈ। ਮੈਂ ਤੇ ਜਾਤੀ ਕਰਨਾ ਨਾ, ਵਲੌਗਰ ਤੂੰ ਹੈ ਕਿ ਮੈਂ ਹਾਂ ਯਾਰ ਮੈਂ ਫੂਡ ਵਲੌਗਰ ਹਾਂ। ਡਾਲਰ ਤੈਨੂੰ ਆਉਂਦੇ ਨੇ। ਅੱਛਾ ਬਾਕੀ ਹੁਣ ਅਗਲਾ ਵਲੌਗ ਜਿਹੜਾ ਨਾ ਸਵੇਰ ਨਾਸ਼ਤੇ ਤੋਂ ਸ਼ੁਰੂ ਕਰਾਂਗੇ। ਅਸੀਂ ਨਾਸ਼ਤਾ ਕਿੱਥੇ ਕਰਨ ਜਾਣਾ, ਕੀ ਸ਼ਰਤ ਕਰਨਾ। ਹੈ ਕਿ ਤੂੰ ਕਰਾਏ ਯਾਰ ਕਰਾਂਗਾ ਮੈਂ, ਇਹਨਾਂ ਇਹੋ ਜਿਹੇ ਹੱਥਾਂ ਨਾਲ ਮੈਂ ਹੱਥ ਹੀ ਨਹੀਂ ਧੋਣੇ, ਠੀਕ ਹੈ। ਇਹਨਾਂ ਹੱਥਾਂ ਨਾਲ ਮੈਂ ਤਾਂ ਨਾਸ਼ਤਾ ਕਰਾਂਗਾ। ਪੇਮੈਂਟ ਵੀ ਤੂੰ ਕਰੇ। ਪੇਮੈਂਟ ਤੂੰ ਕਰਨੀ ਆਪਣੇ ਯਾਰ, ਨਾਸ਼ਤਾ ਤੇ ਮੈਂ ਕਰਾ ਰਿਹਾ ਨਾ। ਤੈਨੂੰ ਡਾਲਰ ਨਹੀਂ ਆਉਂਦੇ? 600 ਸਬਸਕ੍ਰਾਈਬਰ ਫੈਨਸ ਕਰੋੜਾਂ ਮੈਨੂੰ ਡਾਲਰ ਆ ਰਹੇ ਨੇ, ਅਰਬਾਂ ਡਾਲਰ ਆ ਰਹੇ। ਕਿਉਂ ਉਸਤਾਦ ਜੀ ਵਿਊਜ਼ ਆਂਦੇ ਕੋਨੇ ਤੇ ਡਾਲਰ ਆ ਗਏ ਨੇ। ਲੋ ਜੀ ਯਾਰ ਨਾਸ਼ਤਾ ਕਰਾਏ, ਠੀਕ ਹੈ। ਮੇਰੀਆਂ ਦੁਆਵਾਂ ਦੇ ਨਾਲ ਨੇ। ਅੱਛਾ ਤੇ ਜੇ ਪੈਸੇ ਹੀ ਨਾ ਹੋਣ ਤੇ ਦੁਆਵਾਂ ਤੇ ਮੈਂ 4 ਪਾਣਾ। ਹਾਂਜੀ ਪਿਛਲੇ ਰਹਿ ਗਏ ਨੇ, ਅਗਲਿਆਂ ਨੂੰ ਮੈਂ ਫਿੱਟ ਕਰਾ ਛੜਿਆ। ਯਾਰ ਤੁਸੀਂ ਪ੍ਰੋਫਾਈਲ ਚੈੱਕ ਕਰ ਸਕਦੇ, ਇਹ ਲੋ ਲਾਈਫ ਸਟਾਈਲ ਹੋ ਗਈ ਹੈ। ਇਹ ਚੀਜ਼ ਮਿਸਿੰਗ ਹੈ। ਇਹ ਇਨਸ਼ਾਅੱਲਾ ਇਹ ਵੀ ਬਾਅਦ ਚ ਲਾ ਦੇ, ਪਹਿਲੇ ਹੁਣ ਸ਼ੂਟ ਕਰਨਾ ਹੈ ਗੱਡੀ ਵਾਸ਼ ਕਰਕੇ ਅਗਲੇ ਵਲੌਗ ਵਿੱਚ, ਠੀਕ ਹੈ। ਤੇ ਇਹ ਚੈੱਕ ਕਰੋ ਬੈਕ ਦੀ ਫਿਟਮੈਂਟ। ਤੇ ਹੁਣ ਜਿਹੜਾ ਯਾਰ ਇਹ ਵਲੌਗ ਦੇ ਮੈਂ ਬੜੀ ਮਿਹਨਤ ਕੀਤੀ ਹੈ, ਯਕੀਨ ਮੰਨੋ। ਇਸ ਗੱਡੀ ਨੂੰ ਇਸ ਸਾਈਡ ਤੇ ਲਿਆਂਦਾ, ਸਾਰਾ ਕੁਝ ਕੀਤਾ। ਉਂਝ ਇਹ ਸਾਈਡ ਤੇ ਐਸਾ ਕਰਨਾ ਨਹੀਂ ਸੀ, ਇਹਦੇ ਤੋਂ ਥੋੜੀ ਜਿਹੀ ਅਪ ਹੀ ਰਹਿਣੀ ਸੀ, ਕਿਉਂਕਿ ਗਲੀ ਦਾ ਇਸ਼ੂ ਹੈ ਨਾ, ਤੇ ਐਂਟਰ ਨਹੀਂ ਹੁੰਦੀ। ਤੇ ਬਾਕੀ ਯਾਰ ਇਹ ਸੀ ਅੱਜ ਦਾ ਵਲੌਗ। ਉਮੀਦ ਕਰਨਾ ਤੁਹਾਨੂੰ ਪਸੰਦ ਆਇਆ ਹੋਵੇਗਾ। ਜੇ ਪਸੰਦ ਆਇਆ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ, ਕਿਉਂਕਿ ਤੁਸੀਂ ਅੱਗੇ ਵੀ ਸਬਸਕ੍ਰਾਈਬ ਨਹੀਂ ਕਰਦੇ। ਤੇ ਮੈਂ ਫਿਰ ਇੱਕ ਵਾਰੀ ਤੁਹਾਡੇ ਅੱਗੇ ਰਿਕਵੈਸਟ ਕਰਾਂਗਾ, ਕਿਉਂਕਿ ਹੁਣ ਮੈਂ ਮਿਹਨਤ ਕਰ ਰਿਹਾ, ਨਾਲ ਕੰਟੈਂਟ ਵੀ ਲਗਾਤਾਰ ਦੇ ਰਿਹਾ, ਤੇ ਹੁਣ ਤੇ ਬਣਦਾ ਯਾਰ ਲਾਈਕ ਵੀ ਤੇ ਸਬਸਕ੍ਰਾਈਬ ਵੀ ਬਣਦਾ। ਤੇ ਲਾਜ਼ਮੀ ਸਬਸਕ੍ਰਾਈਬ ਕਰਿਓ। ਉਮੀਦ ਕਰਨਾ ਤੁਹਾਨੂੰ ਮੇਰਾ ਵਲੌਗ ਪਸੰਦ ਆਇਆ ਹੋਵੇਗਾ। ਜੇ ਦਿਓ ਭਰਾ ਨੂੰ ਇਜਾਜ਼ਤ, ਅੱਲਾ ਹਾਫਿਜ਼। ਫੂਲ ਮਿੱਠੀਏ ਯਾਰ ਹਥਿਆਰ ਤੋਂ ਨੇ ਗੌਰ ਨਾ ਚੁੜਦਾ ਇੰਜਣ ਵੀ ਇਹਦੀਆਂ ਸ਼ੋਰ